मी आ गया गाइस, पतंग लेके थोड़े लगे फिर अंदर। चलो चलो जल्दी करो, सारे पतंग अंदर चले गए। मी आ गया, करो फटाफट अंदर। कल हैगी बसंत, ते बसंत दी पूरी पूरी तैयारी हो रही है। तुसी मेरे पिछे देख सकते हैं आ पतंगा दी कलेक्शन। ओ देखो बड़ा पतंग ते नाल सारे होर भी पतंग हैगे आ। ते गल हुण इह आ वी मीह पै रिहा आ, देखो तुसी साडे आले दुआले पाणी वी कट्ठे ते कट्ठा होया आ। इधर दिखाओ छप्पल लगे ते पिछे ते इधर पिछे देखो गाइस कितना छप्पल लग्या पिया आ। छप्पल लग्या ते बस डर है कि कल मीह ना पवे, इन्नी तैयारी जिहड़ी आ खराब ना हो जावे। आ देखो इन्हां ने कल नूं पतंग चढ़ाने आ पूरे जोश दे विच। आ देखिए जोश किन्ना आउंदा कल, देख दे जोश ठंडा ना पैजे जिद्दे सवेर नूं उठिए होरी ना बाहर सड़क च पानी पानी होया होवे। ते चलो इन्हां नाल गल करदे आ, पुछदे इन्हां नूं कल दे बारे। ਗੁਰੂ ਸ਼ੁਰੂ ਕਰਦੇ ਆ। ਹਾਂਜੀ ਜਨਾਬ, ਪਤੰਗ ਤਾਂ ਇਕੱਠੇ ਕਰ ਲਏ ਆ, ਕੱਲ ਦੀ ਫਿਰ ਕੀ ਆ ਸੰਭਾਵਨਾ ਮੀਂਹ ਦੀ? ਕੱਲ ਨੂੰ ਰੱਬ ਨੇ ਕਿਰਪਾ ਕਰੀ ਦੇਣੀ ਆ, ਮੈਨੂੰ ਲੱਗਦਾ ਮੌਸਮ ਦਾ ਪੱਧਰਾ ਹੋ ਹੀ ਜਾਣਾ ਆ। ਤੇ ਗਾਈਜ਼ ਬਾਕੀ ਹੁਣ ਮਾਰਕੀਟ ਦੇ ਵਿੱਚੋਂ ਸਾਰੇ ਪਤੰਗ ਜੀ ਪਰਚੇਜ਼ ਕਰ ਲਏ ਆ। ਤੇ ਆ ਪਤੰਗ ਕਿੰਨੇ ਦਾ ਲਿਆ? ਆ ਵਾਲਾ ਵੱਡਾ 350 ਦਾ? 350 ਦਾ, ਹਾਂਜੀ ਹਾਂਜੀ। ਚਲੋ ਵਧੀਆ ਹੋ ਗਿਆ। ਤੇ ਆ ਜਿਹੜਾ ਵਾਈਟ ਵਾਲਾ ਆ ਇਹ 150 ਦਾ ਸੀਗਾ, ਸਾਨੂੰ 120 ਦਾ ਦਿੱਤਾ। ਅੱਛਾ, ਮੱਛੀਆਂ ਸਾਰੀਆਂ 20 ਵਾਲੀ ਮੱਛੀ 10-10 ਚ, ਇਹ ਵਾਲੀ ਇਹ ਜਿਹੜੀ ਹਰੀ ਹਰੀ ਆ। ਓਕੇ ਦੇਖੋ ਜੀ, ਮੱਛੀਆਂ 20 ਵਾਲੀ ਮੱਛੀ ਆ, 10 ਰੁਪਏ ਚ ਮਿਲੀ ਆ ਸਾਨੂੰ। जिदा पतंग भी बढ़ने कल नहीं बसंत वाली गल नहीं ना होनी, बसंत नूं जरूरी आ। मी आ गया गाइस, पतंग लेके थोड़े लगे फिर अंदर। चलो चलो जल्दी करो, सारे पतंग अंदर चले गए। मी आ गया, करो फटाफट अंदर, छेती ला जाए अंदर। आ हाल है जी, थोड़ा इसी गल का डर वा के कल नमी आ जाए, हूं तो अभी सामना वे अंदर। पतंग चढ़ाने की, चलो पतंग छोटा ही है, चढ़ा सकते हैं, कोई गल नहीं। हाँ देखो जी, आता दिखाया ही नहीं मैनू। सिर्फ पतंग दे विच तलावां पईयां देखोगे, सिर्फ सोनू साहब ब्लॉगर दे चैनल। सोनू साहब दा ब्लॉगर कल ब्लॉग इन्हां ने भी पा देना, उत्ते भी चेक करियो। हुण चलदा पिया वीरवार 26 तरीक नूं सूरज तो फुल फुल आ, क्या बात है भी नजारे आ कल दा। मीं दे विच चढ़ रहा जी पतंग, अपने कैमरे ते भी पै गईआं दो तीन बुंदा। कोई नी कैमरे तो आ गाइस, आ देखो आ देखो जी, हुण देखो जी आ बारिश लगी पई है। आ ठीक है, मोंटी दे अंदर वड़ जाओ, पतंग चढ़ाई जाओ। एक बारी आपां लैंड वाला पतंग इथों दी चढ़ाया सीगा गाइस, ते उपर साडी लैंड ही पुज गई। उस टाइम ब्लॉग बनाया नहीं सीगा सी। हुण देखो गाइस बारिश किन्नी लगी पई है। गाइस तुसीं आ चेक करो यार, थल्ले मीह पै रिहा है, ठीक है, दिसदा पिया हुण तुहानूं। ते आ पतंग भी चढ़ रिहा आ, आ देखो पतंग भी चढ़ रहा, बंदे चेक करो जरा। चढ़ रहे उधर भी चढ़ रहे। हाँ देखो अंदर बढ़ के मोंटी के अंदर। आ सही है काम, बारिश नु नहीं कहते मानते पतंग चढ़ रहे। सफेदियां उपर पतंग चढ़ रहे, धुंद जी थोड़ा हल्का दिख रहा, लाइट लाइट जी। आ चेक करो जी, बाबा बालकनाथ के मंदिर शिव जी महाराज की मूर्ति। आ देखो देखो जी कल नूं जे मौसम साफ ना होया ना, ते फिर एदे ही पतंग चढ़नगे। सारे पता होना वा,
ਕਿ ਜਿਹੜੇ ਚਾਈਨਾ ਡੋਰਾਂ ਵਾਲਾ ਸਾਰਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਸਾਰਿਆਂ ਨੂੰ, ਬਹੁਤ ਜ਼ਿਆਦਾ ਲੋਕਾਂ ਦੇ ਸੱਟਾਂ ਲੱਗ ਗਈਆਂ, ਕਾਫੀ ਨੁਕਸਾਨ ਹੋ ਰਿਹਾ, ਅਤੇ ਮੈਂ ਚਾਹੁੰਦਾ ਸ਼ਾਇਦ ਇਹਨਾਂ ਨੂੰ ਹੁਣ ਪਤਾ ਜਾਂ ਨਹੀਂ, ਇਹਨਾਂ ਕੋਲ ਪੁੱਛਦੇ ਹਾਂ, ਮੈਂ ਨਹੀਂ ਇਹਨਾਂ ਨੂੰ ਮੈਸੇਜ ਦੇਣਾ, ਇਹ ਹੁਣ ਸਾਨੂੰ ਮੈਸੇਜ ਦਊਗੇ, ਇਹਨੂੰ ਪੁੱਛ ਕੇ। ਹਾਂਜੀ ਕੱਲ੍ਹ ਹੈਗੀ ਬਸੰਤ, ਤਾਂ ਤੁਸੀਂ ਮੈਨੂੰ ਦੱਸੋਗੇ ਕੱਲ੍ਹ ਫਿਰ ਕਿਹੜੀ ਡੋਰ ਇਸਤੇਮਾਲ ਕਰ ਰਹੇ ਹਾਂ? ਨੋਰਮਲ 'ਚ ਰੱਖ ਰਹੇ। ਨੋਰਮਲ 'ਚ ਰੱਖ ਰਹੀ? ਹਾਂਜੀ। ਚਾਈਨਾ ਵਾਲਾ ਗੱਟੂ ਤਾਂ ਨਹੀਂ ਲੈਂਦਾ? ਨਹੀਂ ਨਹੀਂ ਨਾ ਨਹੀਂ। ਤਿੰਨ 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 'ਚ ਰੱਖਣੀਆਂ ਲੱਗਣਗੀਆਂ ਗਾਇਜ਼, ਵੱਡੇ ਪਤੰਗ ਉਡਾਉਣ ਨੂੰ। ਨਹੀਂ ਹੁਣ ਤੁਸੀਂ ਵੀ ਦੱਸੋ ਕੱਲ੍ਹ ਨੂੰ ਕਿਹੜੀ ਡੋਰ ਵਰਤਣੀਆਂ? ਡੋਰ ਇਸਤੇਮਾਲ ਕਰਨੀ ਚਾਈਨਾ ਉਹਨਾਂ ਕੁਛ ਹੈ ਨਹੀਂ ਸਾਡੇ। ਠੀਕ ਠੀਕ, ਬਹੁਤ ਵਧੀਆ ਮੈਸੇਜ ਦਿੱਤਾ। ਕਿੱਦਾਂ ਦੀ ਡੋਰ ਇਸਤੇਮਾਲ ਕਰਨਗੇ? ਤੋ ਗਾਈਜ਼ ਅਸੀਂ ਸਿੰਪਲ 'ਚ ਰੱਖੜੀ ਯੂਜ਼ ਕਰਨੀ ਹੈ ਪਤੰਗ ਚੜਾਉਣ ਨੂੰ। ਗਾਈਜ਼ ਇੱਕ ਇੱਕ ਨਹੀਂ, ਸਾਡੇ ਤਿੰਨ ਤਿੰਨ ਚੜਕੜੀਆਂ ਯੂਜ਼ ਹੋਣੀਆਂ। ਨਹੀਂ ਜਿਹੜੀ ਚੜਕੜੀਆਂ ਉਹ ਜਿਹੜੀਆਂ ਕਿ ਨੋਰਮਲ ਡੋਰ, ਨੋਰਮਲ ਡੋਰ ਹੁੰਦੀ ਹੈ ਜੀ, ਉਹ ਸਿੰਪਲ ਆ, ਇੱਥੇ ਸਾਡੇ ਮਾਰਕੀਟ 'ਚ ਬਹੁਤ ਅਵੇਲੇਬਲ ਆ, ਮਿਲ ਜਾਂਦੀ ਆ, ਹਰੇਕ ਦੁਕਾਨ ਤੋਂ ਮਿਲ ਜਾਂਦੀ ਆ। ਤੋ ਚਾਈਨਾ ਡਾਊਨ ਦਾ ਗਾਈਜ਼ ਉੱਦਾਂ ਵੀ ਵੈਸੇ ਵੀ ਬੈਨ ਹੀ ਆ, ਤੋ ਉਹ ਕੋਈ ਉਹਦੇ ਵਿੱਚ ਨਹੀਂ ਹੈਗਾ। ਬਸ ਮੈਂ ਇੱਕ ਮੈਸੇਜ ਜਿਹੜਾ ਸੀ ਆਪਣੇ ਦੋਸਤਾਂ ਰਾਹੀਂ ਤੁਹਾਡੇ ਤੱਕ ਪਹੁੰਚਾਉਣਾ ਚਾਹੁੰਦਾ ਹਾਂ ਕਿ ਕੋਈ ਵੀ ਚਾਈਨਾ ਡੋਰ ਨਾ ਇਸਤੇਮਾਲ ਕਰੋ, ਤਾਂ ਕਿ ਪਤੰਗ ਘੱਟ ਹੁੰਦੇ ਘੱਟ ਹੋ ਜਾਣ, ਤਾਂ ਕਰਕੇ ਕੋਈ ਗੱਲ ਨਹੀਂ। ਜੇ ਸਾਡਾ ਪਤੰਗ ਘੱਟ ਹੋਣ ਨਾਲ ਕਿਸੇ ਦੇ ਸੱਟ ਨਹੀਂ ਲੱਗਦੀ, ਕੋਈ ਬਚ ਜਾਂਦਾ, ਤਾਂ ਉਹਦੇ ਲਈ ਸਾਡਾ ਫਾਇਦਾ ਹੈ, ਸਾਰਿਆਂ ਦਾ ਫਾਇਦਾ। ਅਸੀਂ ਪਤੰਗ ਕੱਟ ਦੇਵਾਂਗੇ, ਉਹਦੇ ਨਾਲ ਕਿ ਕੁਛ ਨਹੀਂ ਹੋਊਗਾ, ਥੋੜ੍ਹਾ ਜਿਹਾ ਰੌਲਾ ਪਾ ਜਾਵਾਂਗੇ, ਖੁਸ਼ ਹੋ ਜਾਵਾਂਗੇ, ਪਰ ਚਾਈਨਾ ਡੋਰ ਨੂੰ ਨਾ ਲਓ। ਚਾਈਨਾ ਡੋਰ ਨੂੰ ਨਾ ਲਓ, ਅਤੇ ਛੋਟੇ ਛੋਟੇ ਬੱਚਿਆਂ ਦੇ ਹੱਥ ਉਂਗਲੀਆਂ ਕੱਟੀਆਂ ਜਾ ਰਹੀਆਂ, ਉਹਦੇ ਲਈ ਬਸ ਇੱਕ ਇਹੀ ਮੈਸੇਜ ਆ ਵੀ ਚਾਈਨਾ ਡੋਰ ਨਾ ਇਸਤੇਮਾਲ ਕਰੋ, ਨੋਰਮਲ ਡੋਰ ਯੂਜ਼ ਕਰੋ। ਅਸੀਂ ਛੋਟੇ ਹੁੰਦੇ ਉਹੀ ਵਰਤੀ ਆ, ਅੱਜ ਦੇ ਜਿਹੜੇ ਛੋਟੇ ਬੱਚੇ ਯੂਜ਼ ਕਰਦੇ ਉਹਨਾਂ ਨੂੰ ਵੀ ਨੋਰਮਲ ਡੋਰ ਹੀ ਯੂਜ਼ ਕਰੋ। ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ ਹੁਸ਼ਿਆਰਪੁਰ ਬਲੌਗਰ, ਤੇ ਸਾਡੀ ਕੱਲ ਦੀ ਪੂਰੀ ਤਿਆਰੀ ਹੈ ਪਤੰਗਾਂ ਦੀ, ਤੇ ਹੁਣ ਸਾਨੂੰ ਇਹੀ ਡਰ ਹੈ ਕਿ ਮੀਂਹ ਨਾ ਪਵੇ, ਡੋਰਾਂ ਤੇ ਪਤੰਗਾਂ ਸਾਰੀਆਂ ਇਕੱਠੀਆਂ ਕਰ ਲਈਆਂ ਏ। ਹੁਣ ਤੁਸੀਂ ਵੀ ਪ੍ਰੇ ਕਰੋ ਤੇ ਅਸੀਂ ਵੀ ਪ੍ਰੇ ਕਰਦੇ ਹਾਂ ਕਿ ਪਤੰਗ ਉੱਡੇ ਮੀਂਹ ਨਾ ਪਵੇ। ਹਾਂਜੀ, ਕਿਹੜੀ ਡੋਰ ਤਾਂ ਦੱਸੋ ਫਿਰ ਕੱਲ ਕਿਹੜੀ ਯੂਜ਼ ਕਰਨੀ ਆ? ਗਾਇਸ ਅਸੀਂ ਤਾਂ ਸਿੰਪਲ ਡੋਰ ਹੀ ਲਈ ਹੈ ਕਿਉਂਕਿ ਬਾਕੀ ਡੋਰਾਂ ਨਾਲ ਨੁਕਸਾਨ ਬਹੁਤ ਹੋ ਜਾਂਦਾ ਹੈ, ਤੇ ਅਸੀਂ ਕਿਹੜੀ ਡੋਰ ਨਾਲ ਨੁਕਸਾਨ ਹੁੰਦਾ? ਚਾਈਨੀਜ਼ ਡੋਰ ਨਾਲ। ਹਾਂ, ਚਾਈਨੀਜ਼ ਡੋਰ ਜਿਹੜੇ ਗੱਟੂ ਆ, ਡੋਰ ਤੁਸੀਂ ਵੀ ਨਾ ਲਓ, ਅਸੀਂ ਵੀ ਕਹਿੰਦੇ ਕਿ ਨਾ ਲਓ, ਤੇ ਦੂਸਰੀ ਡੋਰ ਉਡਾਓ। ਹਾਂ ਦੂਸਰੀ। ਹਾਂ ਜੀ, ਤੁਸੀਂ ਕਹਿੰਦੇ ਆ ਕਿਹੜੀ ਡੋਰ ਨਾਲ ਕੱਲ ਪਤੰਗ ਚੜਾਉਣਾ ਆ? ਟਾਗੇ ਵਾਲੀ। ਹਾਂ, ਚਾਈਨਾ ਵਾਲਾ ਗੱਟੂ ਤਾਂ ਨਹੀਂ ਲਿਆ? ਨਹੀਂ ਨਹੀਂ। ਹਾਂ ਦੱਸ, ਚਾਈਨਾ ਵਾਲਾ ਗੱਟੂ ਨਹੀਂ ਲੈਣਾ ਕਿਸੇ ਨੇ ਵੀ। ਓਕੇ। ਹਾਂ, ਆ ਬਹੁਤ ਵਧੀਆ ਮੈਸੇਜ, ਬਹੁਤ ਮੁਬਾਰਕਾਂ ਤੁਹਾਨੂੰ ਬਸੰਤ ਦੀ, ਬਹੁਤ ਬਹੁਤ ਬਸੰਤ ਨਾਲੇ 26 ਜਨਵਰੀ ਦੀ। ਹਾਂ, ਤੂੰ ਕਹਿੰਦਾ ਬਸੰਤ ਨਾਲੇ 26 ਜਨਵਰੀ ਦੀ ਕੀ? ਬਹੁਤ ਬਹੁਤ ਮੁਬਾਰਕ। ਠੀਕ ਆ, ਓਏ ਤੂੰ ਵੀ ਆ ਗਈ ਆ? ਓ ਤੂੰ ਵੀ ਆ ਗਈ। ਸੋਨੂੰ ਸਾਹਿਬ ਬਲੌਗਰ ਦਾ ਚੈਨਲ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਆ, ਜਾ ਕੇ ਜ਼ਰੂਰ ਚੈੱਕ ਕਰੋ, ਅਤੇ ਚੈੱਕ ਕਰੋ ਜਿਹੜੀ ਇਹਨਾਂ ਨੇ ਪਤੰਗਾਂ ਲਿਆਂਦੀਆਂ ਵਾ, ਉਹ ਕੱਲ੍ਹ ਕਿੱਦਾਂ ਬਸੰਤ ਮਨਾ ਰਿਹਾ। ਅਤੇ ਇਹਦੇ ਨਾਲ ਹੀ ਮੈਂ ਬਲੌਗ ਦਾ ਐਂਡ ਕਰਦਾ ਹਾਂ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਅਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ, ਤਦ ਤੱਕ ਦੇ ਲਈ ਬਾਏ ਬਾਏ।